الله الرحمن الرحيم. قل لا أسألكم عليه أجرا إلا المودة في القربى. إن الله وملائكته يصلون على النبي. يا أيها الذين آمنوا صلوا عليه وسلموا تسليما. درود پاک سارے ساتھی بآواز بلند پر الصلاۃ والسلام علیک یا سیدی یا رسول اللہ، الصلاۃ والسلام علیک یا سیدی یا حبیب اللہ، الصلاۃ والسلام علیک یا سیدی یا رسول اللہ، وعلی آلک و صحابک یا سیدی یا حبیب اللہ. آقا نے فرمایا کہ جیڑا بندہ میری ذات پاک اتے درود اور سلام پڑھنا بھول گیا، وہ ان سمجھے کہ وہ جنت دا رستہ بھول گیا. بڑا عظیم و شان پیارے آقا دے پیارے غلاماں دا اجتماع ہے. اللہ دے ایک نیک اور مقبول بندے دی بارگاہ وچ اسی سارے حاضر ہاں. جتنے باعزت حضرات میرے سامنے تشریف فرماؤ، میں ایک مرتبہ یہ اپیل کراں گا کہ سارے ساتھی عقیدت نال، محبت نال، ذوق و شوق نال اللہ اگر توفیق عطا فرمائے تے با واضح بلند سارے ساتھی ایک مرتبہ درود اور سلام پڑھنے دی سعادت حاصل کرو تے اونچی آواز نال سارے پڑھو الصلاۃ والسلام علیک یا سیدی یا رسول اللہ وعلی آلک و اصحابک یا سیدی یا حبیب اللہ. اللہ رب العزت کا جس قدر بھی شکریہ ادا کیتا جائے وہ کم ہے. اللہ دی رحمت نال، اللہ دے فضل و کرم نال سانو یہ سونا موقع نصیب ہویا کہ اسی اس وقت اللہ دے پیارے محبوب نبی پاک صلی اللہ علیہ وآلہ وسلم دے ذکر پاک دی محفل پاک دے اندر الحمدللہ حاضر ہاں. جڑے دوستاں نے بڑی عقیدت نال، محبت نال، ذوق و شوق نال اج دی اس محفل پاک دا انتظام معروف خان بابا، وہ چاہتے سن کہ میں گناہگار اس محفل پاک وچ حاضر ہوواں. میرے نال انہوں نے وعدہ فرمایا سی کہ اساں تینوں آقا دے غلاماں دی زیارت کرنے دا موقع عطا کراں گے. اللہ رب العزت اپنے کچھ بندیاں دا انتخاب کردا ہے، اپنے بندیاں نوں خوبیاں عطا کردا ہے. بابا جی نوں اللہ نے خوبی عطا فرمائی ہے کہ بیمار چل کے دروازے تے آندا ہے. اے حضور دا سچا عاشق اودے اُتے توجہ کردا ہے، اللہ اُنوں صحت کاملہ عطا فرما دیندا ہے. انہاں دی محبت ویکھ کے، اے پیار ویکھ کے اور جڑا انہاں دا فیض ہے، میں دعا گو ہاں کہ اللہ دی ذات پاک انہوں جاری و ساری فرمائے. حضور دی امت اور اللہ دے بندے دے کولوں زیادہ تو زیادہ فائدہ اٹھانے دی سعادت حاصل کرن. میں اپنی گل دا آغاز لگیا کرن، تسی سارے حضرات شفقت کریو تے توجہ نال یہ جڑیاں چند گلاں میں بیان کرنی ہیں انہاں نوں اگر تسا محبت نال سنیا
ਤੋ ਮੈਂ ਜਨਾਬ ਦੀ ਬਾਰਗਾਹ ਵਿੱਚ ਵਾਅਦਾ ਕਰਨਾ ਕਿ ਜ਼ਿੰਦਗੀ ਦੇ ਕਿਸੇ ਮਕਾਮ ਉੱਤੇ ਮੌਜ ਗੁਨਾਹਗਾਰ ਦੀਆਂ ਗੱਲਾਂ ਤੁਹਾਡੇ ਕੰਮ ਆਉਣਗੀਆਂ, ਅਕੀਦਾ ਵੀ ਦਰੁਸਤ ਹੋਵੇਗਾ ਔਰ ਤੁਹਾਡੀ ਮੁਹੱਬਤ ਰਸੂਲ ਵਿੱਚ ਵੀ ਇਨਸ਼ਾਅੱਲਾ ਅਜ਼ਾਫੇ ਦਾ ਇਹ ਬਾਤਾਂ ਸਵਾ ਬਣਨਗੀਆਂ। ਗੱਲ ਮੈਂ ਜ਼ਰਾ ਹੌਸਲੇ ਨਾਲ ਕਰਨੀ ਹੈ, ਬਹੁਤਾ ਜਜ਼ਬਾ ਸ਼ਜ਼ਬਾ ਨਹੀਂ ਵਿਖਾਉਣਾ ਅਤੇ ਤਕਰੀਰ ਸੁਣਾਉਣ ਦਾ ਵੀ ਮੈਂ ਆਦੀ ਨਹੀਂ, ਮੈਂ ਗੱਲ ਸਮਝਾਉਣ ਦਾ ਕਾਇਲ ਹਾਂ ਕਿ ਗੱਲ ਸੁਣਾਈ ਨਾ ਜਾਏ ਬਲਕਿ ਗੱਲ ਆਪਣੇ ਮਜਮੇ ਨੂੰ ਚੰਗੀ ਤਰ੍ਹਾਂ ਸਮਝਾਈ ਜਾਏ। ਗੱਲ ਮੈਂ ਉੱਥੋਂ ਸ਼ੁਰੂ ਕਰਨੀ ਹੈ ਜਿੱਥੋਂ ਮੈਨੂੰ ਸ਼ੁਰੂ ਕਰਨੀ ਚਾਹੀਦੀ ਹੈ, ਮਰਕਜ਼ ਤੋਂ। ਗੱਲ ਮੈਂ ਕਰਨੀ ਹੈ ਵੱਡੇ ਸਾਈਆਂ ਤੋਂ ਸ਼ੁਰੂ। ਆਪਣੀ ਗੁਫਤਗੂ ਦਾ ਆਗਾਜ਼ ਕਰਨਾ ਹੈ ਮੈਂ ਮਦੀਨੇ ਵਾਲੇ ਪਾਕ ਆਕਾ ਤੋਂ, ਅਤੇ ਫਿਰ ਗੱਲ ਦਾ ਜਿਹਾ ਇੰਤਹਾ ਹੈ ਉਹ ਮੈਂ ਕਰਬਲਾ ਵਾਲੇ ਸੋਹਣੇ ਪੀਰਾਂ ਉੱਤੇ ਆ ਕੇ ਮੁਕਾਵਾਂਗਾ। ਮਿਰਾਜ ਸ਼ਰੀਫ ਵਾਲੀ ਰਾਤ ਇੱਕ ਵਾਰੀ ਸਾਰੇ ਸਾਥੀ ਮੁਹੱਬਤ ਨਾਲ ਲਫ਼ਜ਼ ਫਰਮਾਓ, ਮੈਂ ਕੀ ਆਖਿਆ ਕਿ ਮਿਰਾਜ ਸ਼ਰੀਫ ਵਾਲੀ ਉੱਚੀ ਆਖੋ ਜ਼ਰਾ ਰਾਤ। ਸਾਡੇ ਆਕਾ ਨੇ ਇਸਲਾਮ ਦੀ ਸਵਾਰੀ ਜਦੋਂ ਹਜ਼ਰਤ ਉਮੇ ਹਾਨੀ ਦੇ ਘਰੋਂ ਮਸਜਿਦ ਅਕਸਾ ਸ਼ਰੀਫ ਦੀ ਤਰਫ ਰਵਾਨਾ ਹੋਈ ਹੈ, ਅੱਲਾਹ ਵਾਹਦਹੁ ਲਾ ਸ਼ਰੀਕ ਨੇ ਹਜ਼ਰਤ ਆਦਮ ਅਲੈਹਿ ਸਲਾਮ ਤੋਂ ਲੈ ਕੇ ਹਜ਼ਰਤ ਈਸਾ ਅਲੈਹਿ ਸਲਾਮ ਤੱਕ ਆਪਣੇ ਸਾਰੇ ਨਬੀਆਂ ਨੂੰ ਇਹ ਹੁਕਮ ਦਿੱਤਾ, ਆਰਡਰ ਦਿੱਤਾ, ਫਰਮਾਨ ਜਾਰੀ ਹੋਇਆ, ਅੱਲਾਹ ਦਾ ਅਮਰ ਹੋਇਆ ਕਿ ਮੇਰੇ ਮਹਿਬੂਬ ਦੀ ਸਵਾਰੀ ਮਸਜਿਦ ਅਕਸਾ ਤੋਂ ਪਹੁੰਚਣ ਤੋਂ ਪਹਿਲੇ ਪਹਿਲੇ ਆਦਮ ਅਲੈਹਿ ਸਲਾਮ ਤੋਂ ਲੈ ਕੇ ਮਸਜਿਦ ਅਕਸਾ ਦੀ ਤਰਫ ਰਵਾਨਾ ਹੋਈ ਹੈ। ਅੱਲਾਹ ਫਰਮਾਇਆ ਕਿ ਹਜ਼ਰਤ ਆਦਮ ਅਲੈਹਿ ਸਲਾਮ ਤੋਂ ਲੈ ਕੇ ਹਜ਼ਰਤ ਈਸਾ ਅਲੈਹਿ ਸਲਾਮ ਤੱਕ ਮੇਰੇ ਸਾਰੇ ਜਲੀਲ ਔਰ ਕਦਰ ਪੈਗੰਬਰ ਮੇਰੇ ਮਹਿਬੂਬ ਦੀ ਸਵਾਰੀ ਮਸਜਿਦ ਅਕਸਾ ਦੇ ਅੰਦਰ ਪਹੁੰਚਣ ਤੋਂ ਪਹਿਲੇ ਪਹਿਲੇ ਮਸਜਿਦ ਅਕਸਾ ਦੇ ਅੰਦਰ ਤਸ਼ਰੀਫ ਲੈ ਜਾਓ, ਉੱਥੇ ਇਕੱਠ ਕਰ ਜਾਓ, ਉੱਥੇ ਜਮ੍ਹਾਂ ਹੋ ਜਾਓ, ਮਸਜਿਦ ਅਕਸਾ ਦੇ ਅੰਦਰ ਤਸ਼ਰੀਫ ਫਰਮਾ ਹੋ ਜਾਓ। ਅੱਲਾਹ ਦੇ ਨਬੀ ਅਰਜ਼ ਕੀਤਾ ਕਿ ਯਾ ਅੱਲਾਹ ਉੱਥੇ ਜਾ ਕੇ ਕਰਨਾ ਕੀ ਹੈ? ਆਵਾਜ਼ ਕੁਦਰਤ ਆਈ, ਕੰਮ ਸਿਰਫ ਤੁਸਾਂ ਉੱਥੇ ਜਾ ਕੇ ਦੋ ਕਰਨੇ ਨੇ। ਇੱਕ ਤੇ ਜਦੋਂ ਮੇਰੇ ਮਹਿਬੂਬ ਦੀ ਸਵਾਰੀ ਮਸਜਿਦ ਅਕਸਾ ਦੇ ਦਰਵਾਜ਼ੇ ਦੇ ਸਾਹਮਣੇ ਆ ਕੇ ਰੁਕੇ, ਤੁਸਾਂ ਸਾਰੇ ਨਬੀਆਂ ਨੇ ਮੇਰੇ ਮਹਿਬੂਬ ਦਾ ਇਸਤਕਬਾਲ ਕਰਨਾ। ਯਾ ਅੱਲਾ ਇਸਤਕਬਾਲ ਹੋ ਗਿਆ ਤੇ ਫਿਰ ਕੀ ਕਰਨਾ ਹੈ? ਫਰਮਾਇਆ ਕਿ ਤੇ ਮੇਰੇ ਮਹਿਬੂਬ ਦਾ ਇਸਤਕਬਾਲ ਕਰਨਾ ਹੈ ਔਰ ਦੂਸਰਾ ਮੇਰੇ ਮਹਿਬੂਬ ਦੇ ਨਾਂ ਦੇ ਨਾਰੇ ਮਾਰਨੇ। ਅਸੀਂ ਕਲਮਾ ਸ਼ਰੀਫ ਪੜ੍ਹਿਆ ਹੈ, ਹਜ਼ੂਰ ਦੇ ਗੁਲਾਮ ਹਾਂ, ਸਾਈਆਂ ਦੇ ਮੰਨਣ ਵਾਲੇ ਹਾਂ। ਮੇਰੇ ਸਾਹਮਣੇ ਜਿਤਨਾ ਬਾਇਜ਼ਤ ਮਜਮਾ ਤਸ਼ਰੀਫ ਫਰਮਾਏ, ਚਾਹੁੰਦਾ ਕਿ ਹਜ਼ਰਤ ਆਦਮ ਅਲੈਹਿ ਸਲਾਮ ਕਿੱਥੋਂ ਆਏ ਸਨ? ਇਹ ਆਪਣੀ ਕਬਰ ਪਾਕ ਦੇ ਵਿੱਚੋਂ ਆਏ ਸਨ।
हजरत इब्राहिम अलैहि सलाम मस्जिद अक्सा विच कित्थों आए सन, अपनी कबर पाक विचों आए सन। जनाब आदम अलैहि सलाम तो लैके हजरत ईसा अलैहि सलाम तक हजरत ईसा नबी नूं विचों कढ के ईसा अलैहि सलाम तो बगैर बाकी अल्लाह के जितने जलीलुल कदर पैगंबर मस्जिद अक्सा के अंदर तेरे ते मेरे आका दा इस्तकबाल करने वास्ते मेराज अली शरीफ रात आए ने, वो अपनिया अपनिया कबरां पाकां दे विचों तशरीफ लैके मस्जिद अक्सा विच तशरीफ फरमा सन। हुण इस गल उत्ते बंदा ना बोले, उहदा अंदर ला छुपिया होया अकीदा बोले। मैं निहायत एहतराम नाल अर्ज करना चाहना कि जिस नबी दे मुक्तदियां दी जिंदगी दा ये मकाम है ते इमाम दी जिंदगी दा शान की होगा। एक बार सुभान अल्लाह सारे आखो, जो तो मेरा दिल शिल मनिया मैं तुम्हें तो बुला भी लेना है त्या तुसी अतबुआ नाल पे वजना है। पुराना नौकर साइया का 25-26 साल हो गए मैं नौकरी पे करना, लेकिन गल जरा हौसले न करिए तो वह असर होंगे है। कली कली गल नखेड़ के करिए, वाल तो खल ला के बिचों नुकता कढ़ीए, जरा स्वाद होंगे है। तुसी अपने दिल वाले भांडे सीधे रखो तो घंटा क मैं नौकरी देनी है। तो हो सकता जरा सब तो पिछे बैठा हो मेरे नबी वो बहुत पसंद हो तो सदके सारे का बेड़ा पार ना हो। बाकी रह गई सुभान अल्लाह की गल, ये मैं अक्सर कहता रहना कि बंदे वह भी ने जो कबूतर के खुडिया बोलते हैं, बंदे वह भी ने जो कुत्तिया के दंगल च बोलते हैं, बंदे वह भी ने जो ड्रामिया च बोलते हैं। ऐसी जुबान बंदा चुल्हे विच ना पावे जी भैड़िया महफल च बोले तो अपने नबी वास्ते ना बोले। समझ आ रही है जनाब मेरी गल? लो जी बादशाह की सवारी मस्जिद अक्सा विच तशरीफ ले आई, गेट के सामने सवारी रुक गई, बादशाह अंदर चले गए, नबिया इस्तकबाल भी किया, नारे भी बज गए। गल शुरू हो गई कि रबो रबी कट्ठे हो गए हैं सारे नबी, ते जमात ना करा लीए। मैं एक बार फिर आना जी, भाई नबी जो सारे कट्ठे हो गए हैं, अल्लाह के चुने हुए अल्लाह के खास पूरी कायनात विचों जिहड़ी आला जमात है वह अल्लाह के नबिया की जमात है, चुने हुए लोग ने। आदम अलैहि सलाम तो लैके ईसा अलैहि सलाम तक, ईसा अलैहि सलाम तो लैके तेरे ते मेरे बादशाह तक सारे मस्जिद अक्सा विच कट्ठे ने, ते मेराज वाली रात है। अगर जमात ना करा लईए, कराओ जी जमात। इत्थे हुण फिर एक गल है, माशाल्लाह अगर तुसी समझो तो वड्डी सारी है, ना समझो तो फिर भी मेरी ड्यूटी है, मेरी नौकरी है। ये जिहड़ियां नमाज़ां फर्ज हुई मिराज वाली रात, ते फर्ज उदो हुई जो बादशाह उत्ते गए। ये मस्जिद अक्सा उत्ते नहीं आई, थले आई है। मैं दोबारा आना जी, आ जिहड़ियां असां पंज नमाज़ां पढ़ रहे हैं, हुण एक पढ़ चुके हैं, बोलो ते चार अजे पूरियां करनियां, ते फिर शाम होगी। ये जिहड़ियां पंज नमाज़ां असीं पढ़ने आ मुहम्मदी बादशाह दे जिहड़े गुलाम आ, असां पंज नमाज़ां पढ़ने आ ना, ये नमाज़ां फर्ज होईयां सन मिराज वाली रात, ते फर्ज उदो होईयां सन जदों बादशाह उत्ते तशरीफ लै गए सन। 18 साल की रात लंघ गई, 90,000 गल हुई। अल्लाह आख्या सोनिया 30,000 दस देवी, ते 30,000 कोई पुछे ते दसी, ते 30,000 किसी नूं ना दसी, ये तेरा ते साडा राज है, राज रहना चाहिए। 18,000 साल की रात गुजरी, तो बादशाह आख्या हुण मेरा दिल चाहता मैं वापस जाऊँगा। फरमाया मेरा महबूब फिर जिवें तेरी मर्जी है, मैं ते तेरी रजा ते राजी हाँ। किन्ना अरसा मेरे को रहे, 18,000 साल रात लंघ गई है। अच्छा मेरा महबूब तू वापस जाना चाहना है? हाँ मेरा मालिक हूँ मैं वापस जाना चाहना, ते खाली हाथ जावा, ते उम्मत वास्ते कोई तोहफा ना लैके जावा।
ਮੇਰਾ ਦਿਲ ਚਾਹੁੰਦਾ ਕੋਈ ਤੋਹਫ਼ਾ ਤਾ ਕਰ। ਅੱਲਾ ਨੇ ਮਿਰਾਜ ਵਾਲੀ ਰਾਤ ਜਿਹੜਾ ਨਬੀ ਪਾਕ ਦੇ ਵਸੀਲੇ ਨਾਲ ਹਜ਼ੂਰ ਦੀ ਉਮਤ ਨੂੰ ਤੋਹਫ਼ਾ ਦਿੱਤਾ ਸੀ, ਉਸ ਤੋਹਫ਼ੇ ਦਾ ਨਾਂ ਨਮਾਜ਼ ਹੈ। ਨਾਰਾ ਨਾ ਬਈ, ਨਾਰੇ ਨਾ ਮਾਰੋ, ਟਾਈਮ ਥੋੜ੍ਹਾ ਹੈ ਮੇਰੇ ਕੋਲ, ਨਾਰੇ ਨਾ ਮਾਰੋ, ਗੱਲਾਂ ਬਹੁਤੀਆਂ ਸੁਣੋ। ਮੈਂ ਜਜ਼ਬਾਤੀ ਮੌਲਵੀ ਨਹੀਂ ਹਾਂ, ਮੈਂ ਹਾਂ ਜ਼ਰਾ ਕਿਸੇ ਫਕੀਰ ਦਾ ਚੰਡਿਆ ਹੋਇਆ। ਐਵੇਂ ਮੁਹੱਬਤ ਨਾਲ ਸੁਣੋ ਅਤੇ ਪਿਆਰ ਨਾਲ ਸੁਣੋ, ਨਾਰੇ ਸ਼ਾਰੇ ਨਾ ਮਾਰੋ, ਗੱਲਾਂ ਸਮਝੋ, ਅੱਲਾਹ ਤੁਹਾਡਾ ਭਲਾ ਕਰੇ, ਅੱਲਾਹ ਤੋਫੀਕ ਦਿੱਤੀ ਹੈ ਅਤੇ ਬੋਲੋ ਵੀ ਥੋੜ੍ਹਾ ਬਹੁਤਾ ਮਾਸ਼ਾ। ਗੱਲ ਪਿਆਰ ਦੀ ਕਰਨੀ ਹੈ, ਮੁਹੱਬਤ ਦੀ ਕਰਨੀ ਹੈ, ਜਜ਼ਬਾ ਨਹੀਂ, ਜਜ਼ਬਾਤ ਨਾਲ ਕੰਮ ਨਹੀਂ, ਮਸਲਾ ਨਹੀਂ ਹੱਲ ਹੁੰਦਾ। ਹੌਸਲੇ ਨਾਲ ਗੱਲ ਬਣਦੀ ਹੈ ਅਤੇ ਭਾਂਡੇ ਸਿੱਧੇ ਰੱਖੋ ਅਤੇ ਹੌਸਲੇ ਨਾਲ ਇੱਕ ਦੋ ਗੱਲਾਂ ਸੁਣੋ। ਮੈਂ ਇਹ ਨਹੀਂ ਆਉਂਦਾ ਕਿ ਮੈਂ ਅੱਛੀ ਖਤੀਬ ਅਤੇ ਅੱਛਾ ਤਕਰੀਰ ਕਰ ਸਕਦਾ, ਇਹ ਮੈਂ ਗੱਲਾਂ ਜ਼ਰੂਰ ਆਉਂਦਾ ਵੀ ਜਿਹੜੀਆਂ ਮੈਂ ਸੁਣਾਵਾਂਗਾ ਉਹ ਜਾਂ ਕੋਈ ਸ਼ਈਅਤ ਸੁਣਾ ਸਕਦਾ ਹੈ ਜਾਂ ਕੋਈ ਸ਼ਈਅਤ ਦੇ ਮੰਨਣ ਵਾਲਾ ਸੁਣਾ ਸਕਦਾ ਹੈ, ਹਰ ਖੁਸ਼ਕ ਬੰਦੇ ਦਾ ਕੰਮ ਨਹੀਂ। ਬਈ ਵਾਲ ਨੂੰ ਦੇੜ ਕੇ ਵਿੱਚੋਂ ਗੱਲ ਕੱਢ ਛੱਡਣੀ ਅਤੇ ਪੇਸ਼ ਕਰਨੀ ਅਤੇ ਅੱਗੇ ਫਿਰ ਤੁਸੀਂ ਸੁਭਾਨ ਅੱਲਾਹ ਆਖੋ ਅਤੇ ਨਾ ਆਖੋ ਤੁਹਾਡੀ ਮਰਜ਼ੀ ਹੈ, ਕਿਉਂਕਿ ਬੋਲਣ 'ਤੇ ਆ ਜਾਓ ਤਿਆਰ ਫਲੋਹਾਰ ਦੀ ਜੁਗਨੀ 'ਤੇ ਬੋਲ ਪਵੋ, ਨਾ ਬੋਲੋ ਅਤੇ ਕੁਰਾਨੋ ਸੁਨਤ 'ਤੇ ਨਾ ਬੋਲੋ, ਇਹ ਤੁਹਾਡੀ ਤਬੀਅਤ ਹੈ। ਮੇਰੇ ਹੁਣ 25-26 ਸਾਲ ਲੰਘ ਗਏ, ਮੈਨੂੰ ਹੁਣ ਕੋਈ ਨਾਰਾਜ਼ਗੀ ਨਹੀਂ ਵੀ ਕੋਈ ਬੰਦੇ ਬੋਲ ਪੈਣ 'ਤੇ ਬੱਲੇ ਬੱਲੇ ਹੋ ਗਈ ਹੈ, ਸਾਰਾ ਮਜਮਾ ਕੇ ਡੋਗਰ ਦੀ ਕਿਆ ਬਾਤ ਹੈ, ਮੇਰਾ ਕੋਈ ਚੁਬਾਰਾ ਨਹੀਂ ਬਣ ਜਾਣਾ, ਸਾਰੇ ਆਖੋ ਵੀ ਉੱਕਾ ਮੁੱਕਿਆ, ਮੈਂ ਕੋਈ ਛੋਟਾ ਨਹੀਂ ਹੋ ਜਾਣਾ, ਤਬਲੀਗ ਹੈ, ਸਾਈਆਂ ਦਾ ਹੁੱਕ ਹੈ, ਦੇਣ ਵਾਸਤੇ ਹਾਜ਼ਰ ਹਾਂ, ਅੱਛੇ ਲੋਕ ਬੈਠੇ ਹੋ, ਆਸ਼ਕੇ ਰਸੂਲ ਬੰਦੇ ਬੈਠੇ ਹੋ, ਚੁਣਿਆ ਹੋਇਆ ਮੇਰੇ ਸਾਹਮਣੇ ਵਜਮਾ, ਦੋ ਚਾਰ ਗੱਲਾਂ ਕਰਨੀਆਂ, ਸਿਆਣੇ ਬੰਦੇ ਆਪੇ ਬਾਅਦ ਵਿੱਚ ਨੰਬਰ ਸ਼ੰਬਰ ਲਾ ਲੈਣਗੇ। ਨਮਾਜ਼ਾਂ ਉਦੋਂ ਫਰਜ਼ ਹੋਈਆਂ ਜਦੋਂ ਬਾਦਸ਼ਾਹ ਉੱਤੇ ਗਏ ਨੇ। ਜੇ ਸਾਡਾ ਨਬੀ ਨਬੀਆਂ ਨੂੰ ਨਮਾਜ਼ ਪੜ੍ਹਾਉਂਦਾ ਵਾਪਸੀ ਤੇ ਫਿਰ ਗੱਲ ਅਕਲ ਵਿੱਚ ਵੀ ਆਉਂਦੀ ਸੀ, ਜ਼ਿਹਨ ਵਿੱਚ ਵੀ ਆਉਂਦੀ ਸੀ, ਵੰਡ ਵਿੱਚ ਵੀ ਆਉਂਦੀ ਸੀ, ਪਰ ਉਹ ਪੰਚਾਇਤ ਦੇ ਮੁਤਾਬਕ ਵੀ ਗੱਲ ਠੀਕ ਸੀ ਕਿ ਉੱਤੇ ਗਏ ਸਨ, ਨਮਾਜ਼ਾਂ ਮਿਲੀਆਂ ਅਤੇ ਫਿਰ ਨਬੀਆਂ ਤੋਂ ਨਬੀ ਨੇ ਇਬਤਦਾ ਕਰ ਦਿੱਤੀ। ਹੱਦ ਇਹ ਮੁੱਕ ਗਈ ਹੈ ਵੀ ਨਮਾਜ਼ਾਂ ਫਰਜ਼ ਵੀ ਨਹੀਂ ਹੋਈਆਂ, ਬਾਦਸ਼ਾਹ ਉੱਤੇ ਵੀ ਨਹੀਂ ਗਏ ਅਤੇ ਮਸਜਿਦ ਅਕਸਾ ਥੱਲੇ ਆਈਏ ਅਤੇ ਸਾਡੇ ਨਬੀ ਨੇ ਨਬੀਆਂ ਨੂੰ ਨਮਾਜ਼ ਪੜ੍ਹਾਈ ਹੈ। ਜਦੋਂ ਨਮਾਜ਼ਾਂ ਹੀ ਫਰਜ਼ ਨਹੀਂ ਤਾਂ ਸਾਡੇ ਨਬੀ ਨੇ ਨਬੀਆਂ ਨੂੰ ਕਿਹੜੀ ਨਮਾਜ਼ ਪੜ੍ਹਾਈ? ਆਹ ਮੇਰੀ ਝੋਲੀ ਹੈ ਅਤੇ ਮੈਂ ਦੁਆ ਹੋਣ ਲੱਗਿਆ, ਮੰਗਣ ਜ਼ਰਾ ਤਕੜੇ ਹੋ ਕੇ ਦੁਆ ਸੁਣ ਲਈਓ ਅਤੇ ਫਿਰ ਸ਼ਾਮਿਲ ਹੋਈਓ। ਯਾ ਅੱਲਾ, ਜਿਹੜਾ ਉੱਚੀ ਸੁਭਾਨ ਅੱਲਾ ਆਖੇ ਉਹਨੂੰ ਅੱਜ ਰਾਤ ਮਦੀਨੇ ਵਾਲੇ ਆਕਾ ਦੀ ਖਾਬ ਵਿੱਚ ਜ਼ਿਆਰਤ ਹੋਵੇ ਅਤੇ ਨਬੀ ਦੇ ਨਾਲ ਨਬੀ ਦੇ ਯਾਰ ਵੀ ਹੋਣ ਅਤੇ ਨਬੀ ਦੇ ਦੋਤਰੇ ਵੀ ਹੋਣ। ਆਈਏ ਕੋਈ ਗੱਲ ਦੀ ਸਮਝ? ਬਈ ਜਦੋਂ ਉੱਤੇ ਗਏ ਤੇ ਨਮਾਜ਼ਾਂ ਫਰਜ਼ ਹੋਈਆਂ, ਅਗਰ ਵਾਪਸੀ ਉੱਤੇ ਮਸਜਿਦ ਅਕਸਾ ਆਉਂਦੀ ਤੇ ਬਾਦਸ਼ਾਹ ਨਮਾਜ਼ ਪੜ੍ਹਾਉਂਦਾ ਤੇ ਮੇਰਾ ਖਿਆਲ ਇਹਦੇ ਉੱਤੇ ਇੱਡਾ ਜ਼ੋਰ ਲਾਉਣ ਦੀ ਜ਼ਰੂਰਤ ਨਹੀਂ, ਤਬਸਰਾ ਕਰਨ ਦੀ ਲੋੜ ਹੀ ਕੋਈ ਨਹੀਂ ਸੀ। ਗੱਲ ਸਮਝ ਵਿੱਚ ਆ ਗਈ, ਸਿੱਧੀ ਸਿੱਧੀ ਗੱਲ ਲੈ ਕੇ ਆਏ ਸਨ ਤੇ ਪੜ੍ਹਾ ਗਏ। ਹਜੇ ਬਾਦਸ਼ਾਹ ਉੱਤੇ ਗਏ ਹੀ ਨਹੀਂ, ਸਵਾਰੀ ਥੱਲੇ ਫਿਰ ਰਹੀ ਹੈ, ਮਸਜਿਦ ਅਕਸਾ ਵੀ ਥੱਲੇ ਤੇ ਨਬੀਆਂ ਦੀ ਮੁਲਾਕਾਤ ਵੀ ਥੱਲੇ ਹੋ ਗਈ, ਨਮਾਜ਼ਾਂ 5 ਫਰਜ਼ ਹੋਈਆਂ ਹੀ ਕੋਈ ਨਹੀਂ, ਤੇ ਫਿਰ ਬਾਦਸ਼ਾਹ ਨੇ ਕਿਹੜੀ ਨਮਾਜ਼ ਪੜ੍ਹਾਈ ਹੈ? ਇਹ ਫਿਰ ਮੈਨੂੰ ਇੱਕ ਸਈਅਤ ਦੱਸਿਆ ਵੀ ਕਿਹੜੀ ਪੜ੍ਹਾਈ ਹੈ, ਲੇਕਿਨ ਨਾਲ ਉਹਨੇ ਇਹ ਵੀ ਆਖਿਆ ਵੀ ਗੂੰਗੇ ਮਜਮੇ ਵਿੱਚ ਨਾ ਦੱਸੀ, ਜੇ ਬੰਦੇ ਬੋਲਦੇ ਹੋਣ ਦੱਸ ਛੱਡੀ। ਬਹੁਤ ਜ਼ਿਆਦਾ ਮਿਹਰਬਾਨੀ ਜੀ, ਅੱਲਾਹ ਤਾਲਾ ਤੁਹਾਡਾ ਭਲਾ ਕਰੇ, ਤੁਹਾਡੇ ਇਸ਼ਕੇ ਰਸੂਲ ਵਿੱਚ ਇਜ਼ਾਫਾ ਕਰੇ, ਸੋਹਣੇ ਅੰਦਾਜ਼ ਪਰ ਸੁਣਦੇ ਹੋ, ਅੱਲਾਹ ਜਨਾਬ ਦਾ ਭਲਾ ਕਰੇ। ਜਿਵੇਂ ਅੱਜ ਇਕੱਠੇ ਹਾਂ, ਅੱਲਾਹ ਕੋਈ ਐਸਾ ਸਵਾਬ ਬਣਾਵੇ, ਮਦੀਨੇ ਪਾਕ ਉਮਰੇ 'ਤੇ ਇਕੱਠੇ ਚੱਲੀਏ ਅਤੇ ਬਾਬਾ ਪੀਰ ਵੀ ਨਾਲ ਹੋਵੇ ਅਤੇ ਤੁਸਾਂ ਵੀ ਨਾਲ ਹੋਵੋ ਅਤੇ ਮੈਂ ਗੁਨਾਹਗਾਰ ਵੀ ਨਾਲ ਹੋਇਆ, ਜਿਵੇਂ ਇੱਥੇ ਹਜ਼ੂਰ ਦਾ ਜ਼ਿਕਰ ਪਾ ਕਰਨੇ ਹਾਂ। ਅੱਲਾਹ ਜ਼ਿੰਦਗੀ 'ਚ ਮੌਕਾ ਲੈ ਆਵੇ ਕਿ ਬਾਦਸ਼ਾਹ ਦੇ ਸਾਹਮਣੇ ਹੱਥ ਬੰਨ ਕੇ ਸਾਈਆਂ 'ਤੇ ਦਰੂਦ ਪੜ੍ਹਾਈਏ। ਹਜ਼ੂਰ ਨੇ ਕਿਹੜੀ ਨਮਾਜ਼ ਪੜ੍ਹਾਈ? ਮੈਨੂੰ ਇਸ ਗੱਲ ਦੀ ਸਮਝ ਹੀ ਕੋਈ ਨਹੀਂ, ਮੈਨੂੰ ਇਹਦੀ ਮਾਰਫਤ ਹੀ ਕੋਈ ਨਹੀਂ, ਮੈਂ ਇੰਨੇ ਜੋਗਾ ਹੀ ਨਹੀਂ। ਸਾਡੇ ਪੰਜਾਬੀ ਚੰਦਨ ਵੀ ਤੂੰ ਇੰਨੇ ਜੋਗਾ ਨਹੀਂ, ਜਦੋਂ ਇੰਨਾ ਇਹ ਜੋਗੇ ਬੰਦਾ ਨਾ ਹੋਵੇ ਤੇ ਬੰਦੇ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ। ਬੰਦਾ ਇੱਕ ਪਾਈਏ ਤਾਂ ਹੋਵੇ ਤੇ ਆਪਣੇ ਆਪ ਨੂੰ ਸ਼ਟਾਂਗ ਕਹਿਲਾਵੇ, ਇੱਜ਼ਤ ਬਚਦੀ ਹੈ। ਹੋਵੇ ਬੰਦਾ ਸ਼ਟਾਂਗ ਦਾ ਤੇ ਆਖੇ ਮੈਂ 1.25 ਕਿਲੋ, ਬੰਦਿਆਂ ਵਿੱਚ ਬੰਦਾ ਗੰਦਾ ਹੋ ਜਾਂਦਾ। ਮੇਰੀ ਇੰਨਾ ਇਲਮ ਹੀ ਕੋਈ ਨਹੀਂ, ਮੈਨੂੰ ਅੱਲਾ ਇੰਨੀ ਸਮਝ ਹੀ ਕੋਈ ਨਹੀਂ ਦਿੱਤੀ, ਮੈਂ ਇਸ ਗੱਲ ਦੀ ਮਾਰਫਤ ਹੀ ਨਹੀਂ ਰੱਖਦਾ ਕਿ ਨਬੀਆਂ ਨੂੰ ਨੇੜੇ ਮੇਰੇ ਨਬੀ ਨੇ ਕਿਹੜੀ ਨਮਾਜ਼ ਪੜ੍ਹਾਈ ਹੈ। ਜਦੋਂ ਉੱਥੇ ਦਾਤਾ ਸਾਹਿਬ ਨਹੀਂ ਬੋਲਿਆ, ਇਸ ਮਸਲੇ 'ਤੇ ਬਾਬਾ ਫਰੀਦ ਨਹੀਂ ਬੋਲਿਆ, ਇਸ ਮਸਲੇ 'ਤੇ ਪੀਰ ਮੇਰ ਅਲੀ ਸ਼ਾਹ ਨਹੀਂ ਬੋਲਿਆ, ਇਸ ਮਸਲੇ ਉੱਤੇ ਗੌਸ ਕੁਤਬ ਅਤੇ ਅਬਦਾਲ ਨਹੀਂ ਬੋਲੇ, ਤੇ ਮੈਂ 2 ਟਕਿਆਂ ਦਾ ਬੰਦਾ, ਮੈਂ ਕੌਣ ਆ ਤਕੜੀ ਚੁੱਕ ਕੇ ਦੱਸਾਂ ਮੈਨੂੰ ਨਹੀਂ ਪਤਾ ਕਿਹੜੀ ਪੜ੍ਹਾਈ ਹੈ। ਹਾਂ, ਆਹ ਗੱਲ ਪੱਕੀ ਹੈ ਵੀ ਮੇਰੇ ਨਬੀ ਨੇ ਨਬੀਆਂ ਨੂੰ ਨਮਾਜ਼ ਪੜ੍ਹਾਈ ਹੈ। ਇਹ ਹੁਣ ਰੱਬ ਜਾਣਦਾ ਵੀ ਤਹੱਜਦ ਦੀ ਪੜ੍ਹਾ ਗਏ ਸਨ ਜਾਂ ਮੁਹੱਬਤ ਦੀ ਪੜ੍ਹਾ ਗਏ ਸਨ।
ਸੁਭਾਨ ਅੱਲਾਹ ਤੁਸੀਂ ਘੱਟ ਆਉਂਦੇ ਹੋ ਤੇ ਬਾਕੀ ਕੰਮ ਤੁਹਾਡਾ ਸਾਰਾ ਠੀਕ ਹੈ। ਉੱਚੀ ਆਵਾਜ਼ ਨਾਲ ਆਖੋ ਅਸਲ ਬਾਬੇ ਪੀਰ ਕੋਲ ਬੰਦੇ ਜ਼ਿਆਦਾ ਉਹ ਆਉਂਦੇ ਨੇ ਜਿਹੜੇ ਬਿਮਾਰ ਹੋਣ, ਜਿਹੜੇ ਨਹੀਂ ਬੋਲਦੇ ਕਿ ਤੁਸੀਂ ਬਿਮਾਰ ਤੇ ਨਹੀਂ। ਇੱਥੇ ਤੇ ਬੰਦਾ ਬਿਮਾਰ ਆਵੇ ਤੇ ਠੀਕ ਹੋ ਜਾਂਦਾ। ਅੱਲਾਹ ਸਭ ਨੂੰ ਸ਼ਿਫਾ ਤਾਂ ਫਰਮਾਵੇ। ਵੇਖੋ ਨਾ ਜੀ ਕੈਸੇ ਨੂਰ ਭਰੇ ਚਿਹਰੇ ਸਾਨੂੰ ਨਜ਼ਰ ਆ ਰਹੇ ਨੇ ਤੇ ਚੰਗੇ ਬੰਦਿਆਂ ਤੋਂ ਫਾਇਦਾ ਉਠਾਉਂਦੇ ਹਾਂ ਤੇ ਮਾਸ਼ਾਅੱਲਾ ਸੋਹਣੀਆਂ ਸੋਹਣੀਆਂ ਗੱਲਾਂ ਕਰਨੇ ਆ। ਚੰਗੀ ਗੱਲ ਹੋ ਗਈ ਤੇ ਸਲਾਹ ਹੋ ਜਾਏਗੀ, ਥੋੜ੍ਹੇ ਗਏ ਤੇ ਇਸਲਾਹ ਹੋ ਜਾਏਗੀ, ਚੰਗੀ ਗੱਲ ਨਿਕਲੀ ਤੇ ਦੁਆ ਹੋ ਜਾਏਗੀ। ਜਿਹੜਾ ਬੰਦਾ ਜਮਾਂਤਰੂ ਗੁੰਗਾ ਹੈ ਉਹਦੀ ਮੈਡੀਕਲੀ ਮਜਬੂਰੀ ਹੈ ਤੇ ਜਿਹਨੂੰ ਅੱਲਾਹ ਜ਼ੁਬਾਨ ਦਿੱਤੀ ਹੈ, ਦਿੱਤੀ ਇਸ ਵਾਸਤੇ ਕਿ ਨਬੀ ਦੇ ਜ਼ਿਕਰ 'ਚ ਬੋਲ। ਲਾਲੇ ਮੇਰੀ ਗੱਲ ਯਾਦ ਰੱਖ ਲੈ, ਹਜ਼ੂਰ ਦੀ ਮਹਿਫਲ ਵਿੱਚ ਹਰ ਬੰਦਾ ਬੋਲ ਨਹੀਂ ਸਕਦਾ। ਇੱਥੇ ਉਹ ਬੋਲਦਾ ਹੈ ਜਿਹਦਾ ਬੋਲਣਾ ਜ਼ਹਰਾ ਦੇ ਬਾਬੇ ਨੂੰ ਚੰਗਾ ਲੱਗਦਾ ਹੈ। ਜਮਾਤ ਕਿਹੜਾ ਕਰਾਵੇ, ਮੁਸੱਲਾ ਵੀ ਖਾਲੀ ਹੈ ਤੇ ਮਸਜਿਦ ਵੀ ਹੈ ਤੇ ਨਵੀਂ ਸਾਰੇ ਇਕੱਠੇ ਨੇ। ਗੱਲ ਸ਼ੁਰੂ ਹੋ ਗਈ ਕਿ ਹੁਣ ਜਮਾਤ ਕਿਹੜਾ ਕਰਾਏ। ਅੱਛਾ ਜੀ, ਮੁਤਫਿਕਾ ਫੈਸਲਾ ਹੋਇਆ ਕਿ ਅੱਜ ਜਮਾਤ ਉਹ ਕਰਾਵੇ ਜਿਹੜਾ ਪਾਕ ਹੋਵੇ। ਅਸੀਂ ਦਾੜੀ ਮੁੰਨੇ ਹੋ ਸਕਦੇ ਹਾਂ, ਬੇਅਮਲ ਹੋ ਸਕਦੇ ਹਾਂ, ਅਸੀਂ ਬੇਨਮਾਜ਼ੀ ਹੋ ਸਕਦੇ ਹਾਂ, ਸਾਡੇ ਕਿਰਦਾਰ ਵਿੱਚ ਧੱਬਾ ਹੋ ਸਕਦਾ ਹੈ, ਲੇਕਿਨ ਮੇਰਾ ਇਮਾਨ ਤੇ ਮੇਰਾ ਅਕੀਦਾ ਜਿਹਨੇ ਕਲਮਾ ਮੇਰੇ ਮੁਸਤਫਾ ਦਾ ਪੜਿਆ ਉਹਦਾ ਅਕੀਦਾ ਭੈੜਾ ਨਹੀਂ ਹੋ ਸਕਦਾ। ਸਾਡਾ ਅਕੀਦਾ ਹੈ ਭਵੇਂ ਦਾੜੀ ਮੁੰਨੇ ਆ ਤੇ ਭਵੇਂ ਬੇਅਮਲ ਆ, ਮਗਰ ਇਹ ਸਾਡਾ ਅਕੀਦਾ ਹੈ ਕਿ ਨਬੀ ਸਾਰੇ ਪਾਕ ਨੇ। ਆ ਮੇਰੇ ਹੱਥ ਬੰਨੇ ਵੇਖੀ, ਜਰਾ ਮਿਹਰਬਾਨੀ ਕਰੀ, ਮੈਂ ਜਰਾ ਵੱਖਰੀ ਤਬੀਅਤ ਦਾ ਬੰਦਾ, ਗੱਲ ਸਮਝੋ, ਮਿਧਾਂਗਾ ਚੰਗੀ ਤਰ੍ਹਾਂ, ਮਸਲੇ ਨੂੰ ਮਿਧ ਕੇ ਨਤੀਜਾ ਕੱਢਾਂਗਾ ਤੇ ਇਹਦਾ ਸਵਾਦੀ ਕੱਢਾਂਗਾ ਨਾ, ਤੇ ਜਿਹੜਾ ਫਿਰ ਮੇਰੇ ਕੋਲੋਂ ਚੰਗਾ ਨਤੀਜਾ ਕੱਢ ਦੇਵੇ ਉਹਦਾ ਮੈਨੂੰ ਫੋਨ ਦੇਈਓ, ਉਹਨੂੰ ਮਿਠਾਈ ਵੀ ਦੇਵਾਂਗੇ ਤੇ ਉਹਦੇ ਪੈਰ ਵੀ ਚੁੰਮਾਂਗੇ। ਜਮਾਤ ਕਿਹੜਾ ਕਰਾਵੇ ਜਿਹੜਾ ਪਾਕ ਹੋਵੇ ਤੇ ਸਾਰੇ ਪਾਕ ਨੇ, ਮੁਸੱਲਾ ਫੇਰ ਵਿਹਲੇ ਦਾ ਵਿਹਲਾ। ਅੱਛਾ ਜੀ, ਫੇਰ ਮੁਤਫਿਕਾ ਫੈਸਲਾ ਹੋਇਆ ਕਿ ਜਮਾਤ ਉਹ ਕਰਾਵੇ ਜਿਹੜਾ ਮਾਸੂਮ ਹੋਵੇ ਤੇ ਸਾਰੇ ਮਾਸੂਮ ਨੇ। ਆ ਜਿਤਨਾ ਭਾਈ ਇੱਜ਼ਤ ਮਜਮਾ ਮੇਰੀ ਨਜ਼ਰਾਂ ਦੇ ਸਾਹਮਣੇ ਬੈਠਾ, ਅਸੀਂ ਹੈ ਗੈਰ ਮਾਸੂਮ, ਨਬੀ ਹੈ ਮਾਸੂਮ। ਮਾਸੂਮ ਔਰ ਗੈਰ ਮਾਸੂਮ ਦਾ ਫਰਕ ਕੀ ਹੈ ਮੈਂ ਦੱਸਣਾ। ਅਸਾਂ ਕੋਸ਼ਿਸ਼ ਵੀ ਕਰੀਏ ਤੇ ਗੁਨਾਹ ਤੋਂ ਬਚ ਨਹੀਂ ਸਕਦੇ, ਅਸੀਂ ਏਰੀ ਚੋਟੀ ਦਾ ਜ਼ੋਰ ਵੀ ਲਾਈਏ ਤੇ ਗੁਨਾਹ ਤੋਂ ਬਚ ਨਹੀਂ ਸਕਦੇ, ਅਸੀਂ ਤਰਲਾ ਵੀ ਮਾਰੀਏ ਤੇ ਗੁਨਾਹ ਤੋਂ ਬਚ ਨਹੀਂ ਸਕਦੇ, ਅਸੀਂ ਤਾਕਤ ਵੀ ਖਰਚ ਕਰੀਏ ਤੇ ਗੁਨਾਹ ਤੋਂ ਬਚ ਨਹੀਂ ਸਕਦੇ। ਲੇਕਿਨ ਨਬੀ ਉਸਨੂੰ ਆਖਿਆ ਜਾਂਦਾ ਹੈ, ਮਾਸੂਮ ਉਸਨੂੰ ਆਖਿਆ ਜਾਂਦਾ ਹੈ, ਗੁਨਾਹ ਆਪਣੀ ਤਾਕਤ ਵੀ ਖਰਚ ਕਰੇ ਨਬੀ ਦੇ ਮਹੱਲੇ ਦੇ ਕਰੀਬ ਆ ਨਹੀਂ ਸਕਦਾ। ਮੈਂ ਤਾਂ ਕੁਰਾਨ ਚੋਂ ਦਲੀਲ ਦਿੰਦਾ, ਅਜੇ ਮੈਂ ਮੁਤਮਿਨ ਨਹੀਂ ਹੋਇਆ ਅੰਦਰ ਦਾ, ਮੁਰਾਦ ਹੁਸੈਨ ਅਜੇ ਤਸੱਲੀ ਉਹਨੇ ਨਹੀਂ ਕੀਤੀ, ਦਲੀਲ ਦਿੰਦਾ ਹੋਰ ਸਮਝਾਉਂਦਾ। ਤ੍ਰੈ ਐਸੇ ਮੌਕੇ ਹੁੰਦੇ ਨੇ ਬੰਦੇ ਤੋਂ ਗੁਨਾਹ ਹੋ ਜਾਂਦਾ। ਕਿੰਨੇ ਬੋਲੋ? ਪਹਿਲਾ ਮੌਕਾ, ਬੰਦਾ ਤਨਹਾਈ ਵਿੱਚ ਹੋਵੇ ਤੇ ਗੁਨਾਹ, ਯਾਨੀ ਬੰਦਾ ਤਨਹਾਈ ਵਿੱਚ ਹੋਵੇ ਤੇ ਅੱਲਾਹ ਦੀ ਰਹਿਮਤ ਸਾਹਮਣੇ ਹਾਲ ਨਾ ਹੋਵੇ ਤੇ ਗੁਨਾਹ ਹੋ ਜਾਂਦਾ। ਵੱਡੇ ਵੱਡੇ ਬੰਦੇ ਪੈਰਾਂ ਤੋਂ ਉਖੜ ਜਾਂਦੇ ਨੇ ਜਦੋਂ ਤਨਹਾਈ ਚ ਹੁੰਦੇ ਨੇ। ਤਨਹਾਈ ਚ ਰਹਿ ਕੇ ਬੰਦਾ ਆਪਣੇ ਇਮਾਨ ਨੂੰ ਮਜ਼ਬੂਤ ਰੱਖੇ, ਇਹ ਅੱਲਾਹ ਦੀ ਕਰਮ ਤੋਂ ਬਗੈਰ ਇਹ ਮਸਲਾ ਮੇਰੀ ਸਮਝ ਤੋਂ ਬਾਹਰ ਹੈ, ਉਹਦਾ ਕਰਮ ਹੋ ਜਾਏ ਫਿਰ ਬੰਦਾ ਬਚ ਸਕਦਾ। ਬੰਦਾ ਤਨਹਾਈ ਵਿੱਚ ਹੋਵੇ ਤੇ ਗੁਨਾਹ ਹੋ ਜਾਂਦਾ, ਨੌਜਵਾਨ ਬੀਬੀ ਗੁਨਾਹ ਦੀ ਦਾਵਤ ਦੇਵੇ ਤੇ ਗੁਨਾਹ ਹੋ ਜਾਂਦਾ, ਬੰਦੇ ਦੇ ਜਿਸਮ ਵਿੱਚ ਤਾਕਤ ਹੋਵੇ ਤੇ ਗੁਨਾਹ ਹੋ ਜਾਂਦਾ। ਲੇਕਿਨ ਮੈਂ ਮੁਲਾਜ਼ਮ ਹੁਸੈਨ ਬੜੇ ਅਦਬ ਨਾਲ, ਬੜੇ ਇਹਤਰਾਮ ਨਾਲ, ਬੜੀ ਮੁਹੱਬਤ ਨਾਲ, ਬਹੁਤ ਹੀ ਮੁਹੱਬਤ ਨਾਲ ਹਜ਼ੂਰ ਦੇ ਗੁਲਾਮਾਂ ਦੇ ਸਾਹਮਣੇ ਹੱਥ ਬੰਨ ਕੇ ਤੇ ਮਿਹਨਤ ਕਰਕੇ ਆਉਣਾ, ਇਹ ਤਿੰਨੇ ਤਾਕਤਾਂ ਇਕੱਠੀਆਂ ਹੋ ਜਾਣ, ਤਨਹਾਈ ਵੀ, ਬੀਬੀ ਵੀ, ਤਾਕਤ ਵੀ, ਇਹ ਤ੍ਰੈਵੇਂ ਤਾਕਤਾਂ ਇਤਿਹਾਦ ਕਰ ਲੈਣ, ਇਤਫਾਕ ਕਰ ਲੈਣ, ਇਕੱਠ ਕਰ ਲੈਣ, ਯਰਾਨਾ ਬਣਾ ਲੈਣ, ਇਕੱਠੀਆਂ ਹੋ ਜਾਣ ਤੇ ਇਕੱਠੀਆਂ ਮਿਲ ਕੇ ਇੱਕੋ ਤਾਕਤ ਬਣ ਕੇ ਪੂਰੀ ਦਿਆਨਤਦਾਰੀ ਨਾਲ ਤਾਕਤ ਖਰਚ ਵੀ ਕਰ ਦੇਣ ਤੇ ਤਿੰਨੇ ਤਾਕਤਾਂ ਮਿਲ ਕੇ ਜਿਹਨੂੰ ਗੁਨਾਹ ਵਿੱਚ ਸ਼ਾਮਲ ਨਾ ਕਰ ਸਕਣ, ਉਹਨੂੰ ਨਬੀ ਆਖਿਆ ਜਾਂਦਾ ਹੈ, ਮਾਸੂਮ ਆਖਿਆ ਜਾਂਦਾ। ਬੋਲਦੇ ਨਹੀਂ ਤੁਸੀਂ ਕੀ ਜੇ? ਉਹ ਮੈਂ ਤਕਰੀਰ ਸਿੱਖਣ ਵਾਲਾ ਬੰਦਾ ਨਹੀਂ ਹਾਂ, ਮੈਂ ਛੋਰ ਬੱਚਾ ਨਹੀਂ ਹਾਂ, ਮੇਰੀ ਜ਼ਿੰਦਗੀ ਖੱਪ ਗਈ ਹੈ। ਮੈਂ ਅਗਰ ਚਾਹਾਂ ਤੇ ਛੱਤ ਦੇ ਨਾਲ ਵੱਜੋ ਤੁਸੀਂ ਕਸਮ ਕੁਰਾਨ ਦੀ, ਲੇਕਿਨ ਮੈਂ ਆਹਨਾ ਵੀ ਬੇਉਸ ਬੰਦੇ ਦਾ ਜ਼ਰੀਆ ਨਿਜਾਤ ਹੁੰਦਾ ਜਿਹੜਾ ਆਦਮ ਦੇ ਦਿਆਰੇ 'ਚ ਰਹਿ ਕੇ ਗੱਲ ਕਰੇ। ਜਿਹੜਾ ਬੰਦਾ ਹਜ਼ੂਰ ਦੇ ਨਾਂ ਤੇ ਨਹੀਂ ਬੋਲਦਾ ਉਸ ਬੰਦਾ ਮੈਨੂੰ ਪਿਆਰਾ ਨਹੀਂ ਲੱਗਦਾ। ਪਿਆਰਾ ਬੰਦਾ ਉਹ ਹੀ ਹੁੰਦਾ ਜਿਹੜਾ ਆਪਣੇ ਆਕਾ ਤੇ ਆਪਣੇ ਬਾਦਸ਼ਾਹ ਤੇ ਆਪਣੇ ਮੌਲਾ ਦੇ ਨਾਂ ਤੇ ਬੋਲੇ, ਪਤਾ ਨਹੀਂ ਬੋਲ ਕੇ ਦੱਸੇ ਕਿ ਮੌਲਵੀ ਤੇਰੇ ਸਾਹਮਣੇ ਸਪੀਕਰ ਹੈ, ਅਸੀਂ ਸੁਭਾਨ ਅੱਲਾਹ ਕਹਿ ਕੇ ਪਿਆਨੇ ਆ, ਨਬੀ ਬਾਰੇ ਜਿਹੜਾ ਤੇਰਾ ਅਕੀਦਾ ਹੈ ਆ ਸਾਡੀ ਸੁਭਾਨ ਅੱਲਾਹ ਭਈ ਦੱਸ ਦਈਏ, ਸਾਡਾ ਵੀ ਇੰਝ ਹੀ ਅਕੀਦਾ ਹੈ। ਮੈਂ ਕੀ ਆਖਿਆ, ਤਿੰਨੇ ਤਾਕਤਾਂ ਇਕੱਠੀਆਂ ਹੋ ਜਾਣ,
ਤੇ ਯਰਾਨਾ ਬਣਾ ਕੇ ਜ਼ੋਰ ਲਾਉਣ ਤੇ ਜਿਹਨੂੰ ਗੁਨਾਹ ਵਿੱਚ ਸ਼ਾਮਿਲ ਨਾ ਕਰ ਸਕਣ ਉਹਨੂੰ ਕੀ ਆਖਿਆ ਜਾਂਦਾ? ਨਬੀ ਆਖਿਆ ਜਾਂਦਾ ਹੈ, ਮਾਸੂਮ ਆਖਿਆ ਜਾਂਦਾ ਹੈ। ਡੋਗਰਾ ਕਿੱਥੇ ਲਿਖਿਆ? ਕੁਰਾਨ ਚ ਲਿਖਿਆ ਜੀ। ਦਲੀਲ ਦੇ ਹੱਥ ਬੰਨ ਕੇ ਦਿਆਂ ਜੀ, ਮੇਰੀ ਡਿਊਟੀ ਹੈ। ਹਜ਼ਰਤ ਯੂਸਫ ਅਲੈਹਿਸ ਸਲਾਮ ਨੂੰ ਜਦੋਂ ਬੀਬੀ ਜ਼ੁਲੈਖਾ 7 ਮਕਾਨਾਂ ਦੇ ਵਿੱਚ ਲੈ ਗਈ ਹੈ, ਤਨਹਾਈ ਵੀ ਹੈ, ਅੱਜ ਕੱਲ੍ਹ ਦਿਲ ਦੀ ਮਰਜ਼, ਬੈਠੇ ਬੈਠੇ ਬੰਦੇ ਅੱਲਾਹ ਨੂੰ ਪਿਆਰੇ ਹੋ ਜਾਂਦੇ। ਜਿਹੜੇ ਨਹੀਂ ਬੋਲਦੇ, ਮੈਨੂੰ ਸ਼ੱਕ ਪੈ ਜਾਂਦਾ ਵੀ ਕਿਤੇ ਠੀਕ ਹੋਣ ਲੱਗ। ਮੈਂ ਜਿਹੜੀ ਗੱਲ ਕਰਨਾ, ਮੇਰੇ ਨਾਲ ਜਵਾਬ ਦਿਓ, ਤੁਹਾਡੀ ਮਿਹਰਬਾਨੀ ਹੈ। ਮੈਂ ਫਕੀਰ ਜਿਹਾ ਇੱਕ ਬੰਦਾ, ਦਰਵੇਸ਼ ਜਿਹਾ, ਇਲਮ ਵਾਲੇ ਬੰਦੇ ਬੜੇ ਉੱਚੇ ਹੁੰਦੇ ਨੇ ਤੇ ਉਹਨਾਂ ਦੀਆਂ ਤਕਰੀਰਾਂ ਵੀ ਜ਼ਰਾ ਵੱਖਰੀਆਂ ਹੁੰਦੀਆਂ ਨੇ। ਮੇਰੀ ਤਕਰੀਰ ਵਿੱਚ ਤੈਨੂੰ ਸੈਯਦ ਫਕੀਰ ਬਹੁਤਾ ਦਿਸੇਗਾ, ਖੁਸ਼ਮੌਲ ਵੀ ਘੱਟ ਦਿਸੇਗਾ। ਮੈਂ ਨਫ਼ਰਤਾਂ ਘਟਾਉਣ ਵਾਲਾ ਬੰਦਾ ਤੇ ਮੁਹੱਬਤਾਂ ਪੜ੍ਹਾਉਣ ਵਾਲਾ ਬੰਦਾ, ਮੈਂ ਆ ਭਾਈਚਾਰੇ ਵਾਲਾ ਬੰਦਾ, ਸੁਲ੍ਹਾ ਕੁਲੀ ਵਾਲਾ ਬੰਦਾ ਮੈਂ ਆਹਨਾ। ਜਿਵੇਂ ਅੱਜ ਅਸੀਂ ਇਕੱਠੇ ਹਾਂ, ਅੱਲਾ ਕਰੇ ਕਿਆਮਤ ਵਾਲੇ ਦਿਨ ਵੀ ਇਕੱਠੇ ਹੋ ਜਾਈਏ, ਰੋਜ਼ਾ ਰਸੂਲ ਉੱਤੇ ਵੀ ਇਕੱਠੇ ਹੋ ਜਾਈਏ। ਓਏ, ਸਾਨੂੰ ਲੜਨ ਦਾ ਹੁਕਮ ਨਹੀਂ, ਲੜਾਉਣ ਦਾ ਹੁਕਮ ਨਹੀਂ, ਮੁਹੱਬਤ ਦਾ ਹੁਕਮ ਹੈ, ਪਿਆਰ ਦਾ ਹੁਕਮ ਹੈ, ਇਕੱਠਾ ਰਹਿਣ ਦਾ ਹੁਕਮ ਹੈ। ਬੀਬੀ ਜ਼ੁਲੈਖਾ ਜਦੋਂ ਹਜ਼ਰਤ ਯੂਸਫ ਅਲੈਹਿਸ ਸਲਾਮ ਨੂੰ 7 ਮਕਾਨਾਂ ਦੇ ਵਿੱਚ ਲੈ ਗਈ, ਇਹ ਤਨਹਾਈ ਵੀ ਹੈ ਤੇ ਬੀਬੀ ਗੁਨਾਹ ਦੀ ਦਾਵਤ ਵੀ ਦੇ ਰਹੀ ਹੈ, ਤੇ ਨਬੀ ਦੇ ਜਿਸਮ ਵਿੱਚ 70 ਤਾਕ ਮਰਦਾਂ ਦੀ ਤਾਕਤ ਵੀ ਮੌਜੂਦ ਹੈ। ਇਹ ਤਿੰਨੇ ਤਾਕਤਾਂ ਇਕੱਠੀਆਂ ਨੇ। ਤਨਹਾਈ ਬੀਬੀ ਦਾਵਤ ਪਈ ਦਿੰਦੀ ਹੈ, ਜਿਸਮ ਵਿੱਚ 70 ਮਰਦਾਂ ਦੀ ਤਾਕਤ ਹੈ। ਬੀਬੀ ਜ਼ੁਲੈਖਾ ਦੀ ਹੈ, ਮੇਰੀ ਤਰਫ ਵੇਖ। ਹਜ਼ਰਤ ਯੂਸਫ ਅਲੈਹਿਸ ਸਲਾਮ ਆਂਦੇ, ਨਾ ਵੇਖਾਂ ਤੇ ਕੀ ਹੋਵੇਗਾ? ਕਹਿਣ ਲੱਗੀ, ਜੇ ਮੇਰੀ ਤਰਫ ਨਾ ਵੇਖੇ ਤੇ ਮੇਰੀ ਸਹੇਲੀਆਂ ਵਿੱਚ ਇੱਜ਼ਤ ਨਹੀਂ ਰਹਿੰਦੀ। ਨਬੀ ਮੁਸਕੁਰਾ ਕੇ ਆਂਦੇ, ਮੈਂ ਤੇਰੀ ਤਰਫ ਨਾ ਵੇਖਾਂ, ਤੇਰੀ ਸਹੇਲੀਆਂ ਵਿੱਚ ਇੱਜ਼ਤ ਨਹੀਂ ਰਹਿੰਦੀ, ਤੇ ਮੈਂ ਤੇਰੀ ਤਰਫ ਵੇਖ ਲਵਾਂ, ਮੈਂ ਰੱਬ ਦਾ ਨਬੀ ਹਾਂ, ਮੇਰੀ ਨਸਲ ਵਿੱਚ ਨਬੂਤ ਨਹੀਂ ਰਹਿੰਦੀ। ਇੱਥੇ ਇੱਕ ਗੱਲ ਮੌਲਾਨਾ ਗੁਲਾਮ ਰਸੂਲ ਲਿਖੀ ਹੈ, ਦਿਲ ਹੀ ਏਡੀ ਸਵਾਦੀ ਹੈ ਬਈ, ਪੰਜਾਬੀ ਚਾਹੁੰਦੇ ਨੇ ਸਵਾਦ ਆ ਗਿਆ ਤੇ ਸਰੈਕੀ ਚਾਹੁੰਦੇ ਨੇ ਹਾਂ ਠਰ ਗਏ ਆ। ਐਡੀ ਉਹਨਾਂ ਸਵਾਦੀ ਗੱਲ ਲਿਖੀ ਹੈ ਵੀ ਕਿਆ ਬਾਤ ਹੈ। ਜਿਹੜਾ ਇਸ ਗੱਲ ਤੇ ਵੀ ਬੰਦਾ ਨਾ ਬੋਲਿਆ, ਉਹਨੂੰ ਫਿਰ ਮੈਂ ਮਸ਼ਵਰਾ ਦਿਆਂਗਾ ਵੀ ਤੂੰ ਤਕਰੀਰ ਨਾ ਸੁਣਿਆ ਕਰ, ਸਿਰਫ ਲੰਗਰ ਵਧਾ, ਅੱਗੇ 4 ਰੋਟੀਆਂ ਖਾਣਾ ਤੇ ਛੀ ਕਰ ਦੇ। ਉਹ ਤੇ ਫਿਰ ਆਨੰਦਾ ਦੁਸ਼ਮਣ ਇਹਨੇ ਜਿਹੜਾ ਗੱਲ ਨਾ ਸਮਝੇ। ਮੈਂ ਦੱਸਣਾ ਜਿਹੜੀ ਮੌਲਾਨਾ ਲਿਖੀ ਹੈ, ਉਹ ਫਰਮਾਉਂਦੇ ਨੇ ਕਿ ਜਦੋਂ ਹਜ਼ਰਤ ਬੀਬੀ ਜ਼ੁਲੈਖਾ ਹਜ਼ਰਤ ਯੂਸਫ ਨੂੰ 7 ਮਕਾਨਾਂ ਦੇ ਵਿੱਚ ਲੈ ਗਈ ਤੇ ਕਹਿਣ ਲੱਗੀ ਮੇਰੀ ਤਰਫ ਵੇਖ, ਤੇ ਹਜ਼ਰਤ ਯੂਸਫ ਅਲੈਹਿਸ ਸਲਾਮ ਨੇ ਇੰਜ ਕਰਕੇ ਛੱਤ ਵਾਲੇ ਪਾਸੇ ਵੇਖਿਆ, ਬਾਬੇ ਯਕੂਬ ਨਬੀ ਦਾ ਚਿਹਰਾ ਨਜ਼ਰ ਆਇਆ, ਇੰਜ ਸ਼ਹਾਦਤ ਵਾਲੀ ਉਂਗਲ ਖੜੀ ਕਰਕੇ ਤੇ ਸਫੈਦ ਦਾੜੀ ਤੇ ਰੱਖ ਕੇ ਮੁਸਕਰਾ ਕੇ ਆਂਦੇ ਨੇ, ਬੇਟਾ ਖਬਰਦਾਰ, ਔਰਤ ਦੇ ਆਖੇ ਲੱਗ ਕੇ ਨਬੂਵਤ ਦੀ ਚਿੱਟੀ ਚਾਦਰ ਨੂੰ ਦਾਗ ਨਾ ਲਾ ਪਵੇ। ਨਤੀਜਾ ਸੁਣੋ ਜਨਾਬ, ਹਜ਼ਰਤ ਯੂਸਫ ਅਲੈਹਿਸ ਸਲਾਮ ਕਿੱਥੇ ਨੇ? ਮਿਸਰ ਦੇ 7 ਕੋਠਿਆਂ ਵਿੱਚ। ਹਜ਼ਰਤ ਯਕੂਬ ਅਲੈਹਿਸ ਸਲਾਮ ਕਿੱਥੇ ਨੇ? ਕਿਨਾਨ ਦੇ ਤਖਤ ਉੱਤੇ। ਉਹਨਾਂ ਦਾ ਸ਼ਹਿਰ ਹੋਰ ਹੈ, ਇਹਨਾਂ ਦਾ ਸ਼ਹਿਰ ਹੋਰ ਹੈ। ਬਾਪ ਹੋਰ ਮੁਲਕ ਵਿੱਚ ਰਹਿੰਦਾ ਹੈ, ਬੇਟਾ ਹੋਰ ਮੁਲਕ ਵਿੱਚ ਰਹਿੰਦਾ ਹੈ, ਤੇ ਹਜ਼ਾਰਾਂ ਮੀਲਾਂ ਦਾ ਫੈਸਲਾ ਹੈ। ਅਗਰ ਜਨਾਬ ਯੂਸਫ ਨੂੰ ਮਿਸਰ ਦੇ 7 ਕੋਠਿਆਂ ਵਿੱਚ ਔਰ ਸੌਖਾ ਟਾਈਮ ਆ ਜਾਏ, ਮੁਸ਼ਕਲ ਟਾਈਮ ਆ ਜਾਏ ਤੇ ਡਾਢਾ ਟਾਈਮ ਆ ਜਾਏ, ਅਗਰ ਜਨਾਬ ਯੂਸਫ ਨਬੀ ਨੂੰ ਮਿਸਰ ਦੇ 7 ਕੋਠਿਆਂ ਵਿੱਚ ਮੁਸ਼ਕਲ ਟਾਈਮ ਆਇਆ, ਤੇ ਜੇ ਜਨਾਬ ਯਕੂਬ ਨਬੀ ਕਿਨਾਨੋ ਚੱਲ ਕੇ ਮਿਸਰ ਦੇ 7 ਕੋਠਿਆਂ ਵਿੱਚ ਆ ਕੇ ਆਪਣਾ ਸ਼ਕਲ ਤੇ ਚਿਹਰਾ ਵਿਖਾ ਕੇ ਜੇ ਬੇਟੇ ਦੀ ਮੁਸ਼ਕਲ ਕੁਸ਼ਾਈ ਕਰ ਸਕਦੇ ਨੇ, ਤੇ ਸਾਡਾ ਵੀ ਕੀਤਾ ਕਿ ਅਗਰ ਕਬਰ ਵਿੱਚ ਉਮਤੀ ਦੀ ਔਖਾ ਟਾਈਮ ਆ ਜਾਏ, ਮਦੀਨੇ ਵਾਲਾ ਨਬੀ ਮਦੀਨੇ ਚੱਲ ਕੇ ਕਬਰ ਵਿੱਚ ਆ ਕੇ ਸ਼ਕਲ ਵਿਖਾ ਕੇ ਆਪਣੇ ਆਸ਼ਕ ਦੀ ਵੀ ਮੁਸ਼ਕਲ ਕੁਸ਼ਾਈ ਕਰ। ਯਾਦ ਹੈ ਕਿਸੇ ਬੰਦੇ ਨੂੰ ਮੈਂ ਕਿੱਥੋਂ ਗੱਲ ਸ਼ੁਰੂ ਕੀਤੀ?